ਭਲਾਈ ਸਕੀਮਾਂ ਤੋਂ ਵਾਂਝੇ ਲੋਕਾਂ ਨੇ ਸਾਬਕਾ ਵਿਧਾਇਕ ਸ੍ਰੀ ਗੁਸਾਈ ਅੱਗੇ ਲਗਾਈ ਗੁਹਾਰ। ਅਕਾਲੀ ਭਾਜਪਾ ਸਰਕਾਰ ਮੌਕੇ ਗਰੀਬ ਵਰਗ ਦੇ ਲੋਕਾਂ ਲਈ ਲਾਗੂ ਕੀਤੀਆਂ ਗਈਆਂ ਲੋਕ ਭਲਾਈ ਸਕੀਮਾਂ ਦਾ ਲਾਭ ਨਾ ਪ੍ਰਾਪਤ ਹੋਣ ਕਰਕੇ ਹੁਣ ਲੋਕ ਕਾਂਗਰਸ ਸਰਕਾਰ ਦੀਆਂ ਵਧੀਕੀਆਂ ਦਾ ਵਿਰੋਧ ਕਰਨ ਲਈ ਸੜਕਾਂ ਤੇ ਉਤਰਨ ਲਈ ਤਿਆਰ ਬੈਠੇ ਹਨ। ਅੱਜ ਵੱਡੀ ਗਿਣਤੀ ਵਿੱਚ ਲੋਕ ਸਾਬਕਾ ਵਿਧਾਇਕ ਸ੍ਰੀ ਸਤਪਾਲ ਗੁਸਾਈ ਦੇ ਮੁੱਖ ਦਫ਼ਤਰ ਵਿਖੇ ਪੁੱਜੇ, ਜਿੱਥੇ ਉਨ੍ਹਾਂ ਨੇ ਮੌਜੂਦਾ ਸਰਕਾਰ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦਿਆਂ ਤੋਂ ਮੁਕਰਨ ਅਤੇ ਅਕਾਲੀ ਭਾਜਪਾ ਸਰਕਾਰ ਮੌਕੇ ਲਾਗੂ ਹੋਈਆਂ ਲੋਕ ਭਲਾਈ ਸਕੀਮਾਂ ਦਾ ਲਾਭ ਪ੍ਰਾਪਤ ਨਾ ਹੋਣ ਦੀ ਗੁਹਾਰ ਲਗਾਈ, ਜਿਸ 'ਤੇ ਸ੍ਰੀ ਗੁਸਾਈ ਨੇ ਆਪਣੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਪੰਜਾਬ ਦੀ ਮੌਜੂਦਾ ਕਾਂਗਰਸ ਸਰਕਾਰ ਨੇ ਲੋਕਾਂ ਨੂੰ ਮਿਲਣ ਵਾਲੀਆਂ ਲੋਕ ਭਲਾਈ ਸਕੀਮਾਂ ਨੂੰ ਦੁਬਾਰਾ ਤੋਂ ਬਹਾਲ ਨਾ ਕੀਤਾ ਤਾਂ ਉਹ ਭੁੱਖ ਹੜਤਾਲ 'ਤੇ ਬੈਠ ਜਾਣਗੇ। ਲੋਕ ਆਉਂਦੇ ਆ ਔਰ ਮੈਂ ਸਮਝਦਾ ਕਿ ਇੱਥੇ ਜਿਹੜੀਆਂ ਪੈਨਸ਼ਨਾਂ ਸਰਕਾਰ ਨੇ ਅਨਾਊਂਸ ਕੀਤੀਆਂ ਸਨ, ਜਿਹੜਾ 15,000 ਰੁਪਏ ਸ਼ਗਨ ਸਕੀਮ ਸੀ ਉਹਦੇ ਲਈ ਇਹਨਾਂ 51,000 ਅਨਾਊਂਸ ਕੀਤਾ ਸੀ, ਲੇਕਿਨ ਨਾ 15,000 ਮਿਲਦੀ ਪਈ ਹੈ ਨਾ 51,000 ਮਿਲਦੀ ਪਈ ਹੈ। ਇਹ ਕਰਕੇ ਲੋਕ ਗੇੜੇ ਮਾਰੇ ਜਾਂਦੇ ਨੇ ਮੇਰੇ ਕੋਲ, ਕਿਉਂਕਿ ਅਸੀਂ ਲੋਕਾਂ ਨੇ ਭਰੇ ਨੇ ਲੋਕਾਂ ਦੇ ਗਰੀਬਾਂ ਦੇ। ਉਸ ਤੋਂ ਬਾਅਦ ਪੈਨਸ਼ਨ ਜਿਹੜੀ ਸੀ ਹਰ ਬੁਢਾਪੇ ਨੂੰ, ਹਰ ਜਿਹੜੀ ਵਿਡੋ ਹੈ ਭੈਣ ਉਹਦੇ ਲਈ ਵੀ ਇੱਥੇ ਵਿਡੋ ਵੀ ਹੈ ਬੁਢਾਪੇ ਵੀ ਹੈ, ਤੇ ਇਹਨਾਂ ਨੂੰ 500 ਰੁਪਏ ਸੀਗਾ ਬਾਦਲ ਸਰਕਾਰ ਔਰ ਬੀਜੇਪੀ ਸਰਕਾਰ ਨੇ ਅਨਾਊਂਸ ਕੀਤਾ ਸੀ ਕਿ ਅਸੀਂ 500 ਦੇਣਗੇ, ਲੇਕਿਨ ਇਹਨਾਂ ਨੇ ਅਨਾਊਂਸ ਕੀਤਾ 2,000, ਨਾ 500 ਰਹੀ ਤੇ 2,000 ਵੀ ਨਹੀਂ ਮਿਲਦੀ ਨਵੀਂ। ਹਰ ਘਰ ਦੇ ਵਿੱਚ ਇਹਨਾਂ ਸਮਾਰਟ ਫੋਨ ਦੇਣ ਦਾ ਨੌਜਵਾਨ ਨੂੰ ਕੀਤਾ ਸੀ, ਪੜ੍ਹੇ ਲਿਖੇ ਨੇ, ਮੇਰੇ ਖਿਆਲ ਪੜ੍ਹੇ ਲਿਖੇ ਵੀ ਐਮਏ ਇੱਕ ਲੜਕੀ ਹੈ, ਦੂਸਰੀ ਵੀ ਐਮਏ ਹੈ, ਇੱਕ ਇੰਜੀਨੀਅਰ ਹੈ ਮੁੰਡਾ ਸਿਵਲ ਦਾ ਕੀਤਾ, ਉਹ ਵਿਚਾਰਾ ਦਰਦਰ ਫਿਰਦਾ ਪਿਆ। ਔਰ ਹੋਰ ਵੀ ਕਈ ਐਸੇ ਲੋਕ ਮੇਰੇ ਕੋਲ ਆਉਂਦੇ ਨੇ, ਮੈਂ ਕੱਲ੍ਹ ਤੋਂ ਹੁਣ ਸ਼ੁਰੂ ਕਰਦਾ ਰਜਿਸਟਰ ਲਾਉਣਾ ਬਈ ਜਿਹੜਾ ਆਉਂਦਾ ਇੱਥੇ ਆਪਣੀ ਹਾਜ਼ਰੀ ਲਵਾਓ। ਮੇਰਾ ਮਤਲਬ ਕਹਿੰਦਾ ਕਿ ਇਸ ਤਰ੍ਹਾਂ ਪੜ੍ਹੇ ਲਿਖੇ ਨੂੰ ਬੇਕਾਰੀ ਪਤਾ ਨੌਜਵਾਨਾਂ ਨੂੰ 2,500 ਰੁਪਏ ਦੇਣ ਦਾ ਇਹਨਾਂ ਵਾਅਦਾ ਕੀਤਾ ਸੀ, ਕੋਈ ਇਹਨਾਂ ਗੱਲ ਨਹੀਂ। ਉਸ ਤੋਂ ਬਾਅਦ ਕਣਕ ਜਿਹੜਾ ਜੇ ਅਸੀਂ ਨੀਲੇ ਕਾਰਡਾਂ 'ਚ ਮਿਲਦੀ ਸੀ ਉਹ 'ਚ ਚਾਹ ਪੱਤੀ ਅਤੇ ਇਹ ਕਰਾਂਗੇ ਵੋ ਕਰਾਂਗੇ, ਹੁਣ ਆ ਕੇ ਮਿਸਟਰ ਆਸ਼ੂ ਜੀ ਪੰਡਿਤ ਜੀ ਸਾਡੇ ਅਨਾਊਂਸ ਕਰਦੇ ਪਏ ਨੇ ਕਿ ਅਗਲੇ ਮਹੀਨੇ ਸ਼ੁਰੂ ਕਰ ਦਿਆਂਗੇ। ਚਲੋ ਮਿਹਰਬਾਨੀ ਜੇ ਕਰਦੇਗਾ ਤਾਂ ਅੱਛੀ ਗੱਲ ਹੈ, ਲੇਕਿਨ ਗੱਲ ਇਹ ਹੈ ਕਿ ਵੀ ਝੂਠ ਦਾ ਪੁਲੰਦਾ ਸਰਕਾਰ ਨੇ ਨਵੀਂ ਸਰਕਾਰ ਨੇ ਬਣਾਇਆ ਹੈ ਔਰ ਝੂਠ ਪੁਲੰਦਿਆਂ 'ਤੇ ਖੜੀ ਹੈ। ਔਰ ਮੈਂ ਜਿਹੜੇ ਨਸ਼ੇ ਮੁਕਤ ਕਰਨਾ ਸੀ ਕਿ ਨਸ਼ਾ ਮੁਕਤ ਕਰ ਦਿਆਂਗੇ, 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਿਆਂਗੇ, ਇਸ ਨੂੰ ਹੱਥ ਖੜੇ ਕਰ ਕੀਤਾ, ਮੇਰੇ ਕੋਲ ਵੀਡੀਓ ਬਣੀ ਹੈ 4 ਹਫ਼ਤਿਆਂ 'ਚ, ਹੁਣ 90 ਹਫ਼ਤੇ ਹੋ ਚੁੱਕੇ ਨੇ, 4 ਹਫ਼ਤੇ ਨਿਕਲ ਗਏ, 90 ਹਫ਼ਤੇ ਹੋ ਗਏ ਨੇ, ਅਜੇ ਤੱਕ ਨਸ਼ਾ ਉਸ 'ਚ ਚੱਲਦਾ ਪਿਆ। ਅਤੇ ਇਹ 10 ਦਿਨਾਂ 'ਚ ਜਿਹੜਾ ਕਹਿੰਦਾ ਸੀ, ਹੁਣ ਰਾਹੁਲ ਗਾਂਧੀ ਵੀ ਕਹਿਣ ਲੱਗ ਪਿਆ 10 ਦਿਨਾਂ 'ਚ ਮੈਂ ਕਰਜ਼ੇ ਮਾਫ਼ ਕਰ ਰਿਹਾ ਨੇ, ਬਈ ਤੇਰੀ ਪੰਜਾਬ ਸਰਕਾਰ ਦੇ ਤੇਰੀ ਕੋਲ ਹੈ ਕੈਪਟਨ, ਉਹਦਾ ਚੀਫ ਮਿਨਿਸਟਰ ਹੈ, ਇੱਥੇ ਹੀ ਖਤਮ ਕਰਾ ਦੇ, ਉੱਥੇ ਵੀ ਨਹੀਂ ਕਰਾ। ਅਤੇ ਐਸਾ ਕਰਕੇ ਹਰ ਲੜਕੀ ਜਿਹੜੀ ਪੜ੍ਹੀ ਲਿਖੀ ਹੈ ਉਹਨੂੰ ਐਜੂਕੇਸ਼ਨ ਫ੍ਰੀ ਦਿਆਂਗੇ, ਕੋਈ ਫ੍ਰੀ ਨਹੀਂ ਦਿੱਤਾ। ਔਰ ਮੇਰੇ ਖਿਆਲ ਜਿਹੜਾ ਕਿਸਾਨ ਹੱਤਿਆ ਕਰਦਾ, ਉਹਦੀ ਹੱਤਿਆ ਹੁੰਦੀ ਹੈ ਸਮਝੋ ਸੁਸਾਈਡ ਕਰਦਾ, ਉਹਨੂੰ 10 ਲੱਖ ਪਰਿਵਾਰ ਨੂੰ ਦੇ ਦੇਗਾ, ਕੋਈ ਸਾਰੇ ਫੇਲ ਹੋ ਗਏ। ਮੇਰਾ ਅੰਦਾਜ਼ਾ ਹੈ ਕਿ ਇਸ ਤਰ੍ਹਾਂ ਝੂਠ ਦਾ ਪਰੰਦਾ ਨੇ ਬਣਾ ਕੇ ਲੋਕਾਂ ਨੂੰ ਵੋਟਾਂ ਲੈ ਕੇ ਚੱਕਵੇ ਦੇ ਕੇ ਸਰਕਾਰ ਬਣਾ ਗਿਆ। ਹੁਣ ਸਰਕਾਰ ਜਿਹੜੀ ਹੈ ਪਤਾ ਨਹੀਂ ਸ਼ਿਮਲੇ ਜਾਂਦੀ ਹੈ ਕਿੱਥੇ ਜਾਂਦੀ ਹੈ, ਉਹ ਸਭ ਬਣਾ ਗਿਆ। ਅਤੇ ਕਿਰਪਾ ਕਰਕੇ ਤੁਸੀਂ ਜ਼ਰਾ ਪ੍ਰੈਸ ਵਾਲੀ ਸਾਡੀ ਬੰਦ ਕਰੋਗੇ ਅਤੇ ਮੇਰੇ ਖਿਆਲ 'ਚ ਮੈਂ ਭੁੱਖ ਹੜਤਾਲ ਵੀ ਰੱਖੂੰਗਾ, ਇਹਨਾਂ ਦੇ ਖਿਲਾਫ਼ ਸਾਰਾ ਕੁਝ ਕਰੂੰਗਾ, ਹੋਰ ਵੀ ਨੰਗੀਆਂ ਕਰਾਂਗਾ। ਮੈਂ 15 ਦਿਨ ਵੇਖ ਕੇ ਵੇਖ ਕੇ ਕਿੰਨੀਆਂ ਹੁੰਦੀਆਂ ਨੇ ਕਿੰਨੀਆਂ ਨਹੀਂ, ਉਸ ਤੋਂ ਬਾਅਦ ਫਿਰ ਪਹਿਲੋਂ ਚੇਨ ਸਟਾਈਕ, ਮਰਨ ਵਰਤ ਨਹੀਂ, ਭੁੱਖ ਹੜਤਾਲ, ਭੁੱਖ ਹੜਤਾਲ ਸਵੇਰੇ ਰੱਖਾਂਗਾ ਸ਼ਾਮ ਨੂੰ ਰੱਖਾਂਗਾ, ਇੱਕ ਹਫ਼ਤਾ ਇਹ ਰੱਖਾਂਗਾ ਫਿਰ ਉਸ ਤੋਂ ਬਾਅਦ ਵੇਖਾਂਗਾ। ਤੇ ਬਸ ਲਾਰੇ ਜੀ ਲਾਉਂਦੇ ਆ, ਹਰੇਕ ਜਿਹੜਾ ਬੰਦਾ ਮਤਲਬ ਜਿਹੜਾ ਵੀ ਐਜੂਕੇਟਿਡ ਹੈਗਾ ਤੇ ਉਹਨਾਂ ਨੂੰ ਕੋਈ ਜੋਬ ਤਾਂ ਮਿਲਦੀ ਨਹੀਂ, ਮੋਸਟਲੀ ਸਾਰੇ ਫ੍ਰੀ ਬੈਠੇ ਨੇ, ਇੱਥੇ ਤੱਕ ਕਿ ਐਮਏ ਤੋਂ ਵੱਧ ਵੀ ਜਿਹੜੇ ਪੜ੍ਹੇ ਲਿਖੇ ਆ ਉਹ ਵੀ ਫ੍ਰੀ ਬੈਠੇ ਨੇ ਘਰੇ, ਉਹਨਾਂ ਨੂੰ ਕੋਈ ਉਹ ਪੱਤਾ ਛੱਡੋ ਕੋਈ ਜੋਬਸ ਵੀ ਨਹੀਂ ਹੈ ਲਾਈਕ। ਮੈਂ ਕਹਿੰਦਾ ਜੀ ਸਰਕਾਰ ਨੇ ਅਨਾਊਂਸ ਕੀਤਾ ਸੀ ਵੀ ਬੇਰੋਜ਼ਗਾਰ ਭੱਤੇ ਤੇ 2,500 ਰੁਪਇਆ ਮਹੀਨਾ ਦੇਵਾਂਗੇ ਆਪਾਂ ਸਾਰਿਆਂ ਨੂੰ, ਮੈਨੂੰ ਖਿਆਲ ਹੋ ਗਿਆ ਕੋਈ ਨਾ ਸਰਕਾਰ ਦੀ ਸਕੀਮ ਸੁਣੀ ਆ ਨਾ ਕੋਈ ਹੋਰ ਗੱਲ ਆ, ਬਈ ਐਵੇਂ ਦੇ ਐਵੇਂ ਤੁਰੇ ਫਿਰਦੇ ਆ ਨਾ, ਜੇ ਅਸੀਂ ਇੰਨਾ ਪੜ੍ਹ ਕੇ ਵੀ ਐਵੇਂ ਤੁਰਨਾ ਸੀਗਾ ਫਿਰ ਕੰਮ ਨਾ ਲੱਗ ਜਾਂਦੇ। ਇੰਪਲਾਇਮੈਂਟ ਆਫਿਸ 'ਚ ਦਰਜ ਕਰਵਾਇਆ ਸਰ ਨਾਮ, ਉੱਥੇ ਵੀ ਕੋਈ ਸੁਣਵਾਈ ਨਹੀਂ ਹੁੰਦੀ, ਵੀ ਨਾ ਕੋਈ ਕਹਿੰਦੇ ਸੀ ਵੀ ਤੁਹਾਨੂੰ ਅਸੀਂ ਦੱਸ ਦਾਂਗੇ, ਤੁਸੀਂ ਗੇੜਾ ਮਾਰ ਚੋ ਗੇੜੇ ਮਾਰ ਮਾਰ ਕੇ ਥੱਕ ਜਾਂਦੇ। ਸਰਕਾਰ ਤੋਂ ਤਾਂ ਇਹੀ ਮੰਗ ਚਾਹੁੰਦੇ ਹਾਂ ਜੇ ਆਪਾਂ ਜੇ ਸਕੀਮਾਂ ਚਲਾਈਆਂ ਨੇ ਉਹਨਾਂ ਵੱਲ ਥੋੜਾ ਜਿਹਾ ਗੌਰ ਕਰੇ, ਤੇ ਜਿਹੜੇ ਹੈਗੇ ਨੇ ਬੱਚਿਆਂ ਹੋਰ ਵੀ ਨੇ ਉਹਨਾਂ ਵੱਲ ਥੋੜਾ ਜਿਹਾ ਗੌਰ ਕਰੇ।
ਸਾਲ ਹੋ ਗਿਆ ਸਾਨੂੰ ਪੈਨਸ਼ਨ ਮਿਲੇ ਨਹੀਂ ਆਉਂਦੀ ਸਾਡੀ ਪਹਿਲਾਂ ਤਾਂ 250 ਮਿਲਦਾ ਸੀ ਫਿਰ 500 ਕਰ ਦਿਆ ਉਹ 500 ਮਿਲਦਾ ਨਾ ਕੋਈ 250 ਮਿਲਦਾ ਕਹਿੰਦੇ 2000 ਦੇਵਾਂਗੇ 2000 ਦੇ ਨਹੀਂ ਕਈ ਕਈ ਮਹੀਨਾ ਦੀ ਪੈਨਸ਼ਨ ਹੋ ਗਈ ਸਾਡੀ ਤਾਂ ਕਹਿੰਦੇ ਆਈ ਨੀ ਆਊਗੀ ਤਾਂ ਪਿੱਛੋਂ ਆਊਗੀ ਤਾਂ ਦੇਵਾਂਗੇ ਜੇ ਪਿੱਛੋਂ ਨਹੀਂ ਆਇਆ ਤਾਂ ਅਸੀਂ ਕਿੱਥੋਂ ਦੇਵਾਂਗੇ ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ ਕੈਮਰਾਮੈਨ ਰਵੀ ਸ਼ਰਮਾ ਦੇ ਨਾਲ ਫੋਕਸ.ਪੰਜਾਬੀ ਯੂਰ ਸਿਟੀ ਯੂਰ ਨਿਊਜ਼